ਹੁਣ ਮੈਂ ਵਕਫੇ ਦੇ ਵਿੱਚ ਸਾਡੇ ਸੈਸ਼ਨ ਸਾਡੇ ਕੰਦਾਰਨ ਕਬੋਰ ਦੇ ਐਗਜ਼ੀਕਟਿਵ ਮੈਂਬਰ ਸਿਟੀ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਅਨਵਾਰ ਫਾਜ਼ਲ ਚਿਸ਼ਤੀ ਸਾਹਿਬ ਸੇ ਗੁਜ਼ਾਰਿਸ਼ ਕਰਨਾ ਕਿ ਉਹ ਮੌਜੂਦ ਸਾਨੂੰ ਦਿੱਤਾ ਹੈ ਕਿ ਜਿਹੜੀ ਸਾਡੇ ਤਲੀਮੀ ਅਦਾਰੇ ਹੁਣ ਪ੍ਰਾਈਵੇਟ ਤਲੀਮੀ ਅਦਾਰੇ 'ਚ ਇਹਨਾਂ 'ਚ ਹਿੰਦਕੋ ਜ਼ਬਾਨ ਦੀ ਤਰੱਕੀ ਦੇ ਕੇ ਇਮਕਾਨਾਤ ਦੇ ਕੇ ਹਵਾਲੇ ਨੇ ਉਸ ਹਵਾਲੇ ਨੇ ਬੜਾ ਖੂਬਸੂਰਤ ਮੌਜੂ ਹੈ ਇਸ 'ਤੇ ਗੁਫ਼ਤਗੂ ਰੱਖ ਸਕਣ ਜਨਾਬ ਡਾਕਟਰ ਅਨਵਾਜ਼ ਫਾਜ਼ਲ ਚਿਸ਼ਤੀ ਮੈਂ ਇੱਕ ਸਿਰਫ ਐਲਾਨ ਕਰਨਾ ਚਾਹੁੰਦਾ ਸਾਡੇ ਦਰਮਿਆਨ ਇਸ ਟਾਈਮ APS ਸ਼ਹੀਦ ਬੱਚਿਆਂ ਦੇ ਹਵਾਲੇ ਨਾਲ ਇੱਕ ਮਾਂ ਮੌਜੂਦ ਹੈ ਹੁਜ਼ੈਫਾ ਆਫਤਾਬ ਸਾਹਿਬਾ ਦੀ ਵਾਲਦਾ ਅੰਦਲੀਬ ਆਫਤਾਬ ਸਾਹਿਬ ਸੇ ਮੈਂ ਗੁਜ਼ਾਰਿਸ਼ ਕਰਨਾ ਵਾ ਕਿ ਉਹ ਸਟੇਜ 'ਤੇ ਤਸ਼ਰੀਫ ਲਿਆਉਣ ਮੁਹਤਰਮਾ ਅੰਦਲੀਬ ਆਫਤਾਬ ਸਾਹਿਬ ਸ਼ੁਕਰੀਆ ਜਨਾਬ ਚੇਅਰਮੈਨ ਹਜ਼ਰਾਤ ਸਾਮਹੀਨ ਇਕਰਾਮ ਅਸਲਾਮੁ ਅਲੈਕਮ ਮੌਜੂ ਜਿਹੜਾ ਮੈਨੂੰ ਦਿੱਤਾ ਗਿਆ ਬੜਾ ਮੁਸ਼ਕਲ ਹੈ ਮੇਰੇ ਵਾਸਤੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿਚਕਾਰ ਹਿੰਕੋ ਦੀ ਤਾਲੀਮ ਦੇ ਇੰਤਜ਼ਾਮਾਤ ਨਾ ਸੱਚ ਬੋਲ ਸਕਣਾ ਨਾ ਝੂਠ ਕਿ ਮੈਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਨਾਲ ਤਾਲਕ ਰੱਖਣਾ ਇਸ ਟਾਈਮ ਵੀ ਅਤੇ ਮੇਰੀ ਯੂਨੀਵਰਸਿਟੀ ਦੇ ਫਾਊਂਡਰ ਚੇਅਰਮੈਨ ਵੀ ਮੌਜੂਦ ਹਨ ਮੈਂ ਪਿਛਲੇ 10-15 ਸਾਲ ਸੀ ਪ੍ਰਾਈਵੇਟ ਯੂਨੀਵਰਸਿਟੀ ਇਸਲਾਮਾਬਾਦ ਅਤੇ ਪਿਛਾਵਰ ਜਿਸਰੇ ਤੱਕ ਕੋਈ ਜ਼ੁਬਾਨ ਵਾਇਬਲ ਨਾ ਹੋ ਸੀ ਉਰਦੂ ਦੀ ਤਰ੍ਹਾਂ ਇੰਗਲਿਸ਼ ਦੀ ਤਰ੍ਹਾਂ ਫਰਾਂਸੀਸੀ ਦੀ ਤਰ੍ਹਾਂ ਉਹਨੂੰ ਕੌਣ ਪੜ੍ਹਾਉਣੇ ਵਾਸਤੇ ਤਿਆਰ ਹੋ ਸੀ ਇਹ ਮੁਸ਼ਕਲ ਕੰਮ ਹੈ ਹੋ ਵੀ ਸਕਦਾ ਹੈ ਚਾਰ ਪੁਆਇੰਟ ਹਨ ਮੇਰੇ ਕੋਲ ਮੈਂ ਤੁਹਾਡੇ ਸਾਹਮਣੇ ਰੱਖਣਾ ਇਸ 'ਚੋਂ ਇਸ ਜਗ੍ਹਾ ਸੀ ਲੈ ਕੇ ਉਸ ਜਗ੍ਹਾ ਤੱਕ ਸਾਰੇ ਕੁਛ ਨਾ ਕੁਛ ਕੰਟਰੀਬਿਊਟ ਕਰ ਸਨ ਅਤੇ ਕੁਛ ਨਾ ਕੁਛ ਹੋ ਜਾਏ ਸੀ ਤਜਾਵੀਜ਼ ਜਿਹੜੇ ਮੇਰੇ ਜ਼ਿਹਨ 'ਚ ਹਨ ਮੈਂ ਚੂੰਕਿ ਇੱਕ ਤਾਕੀਕਾਤੀ ਇੱਕ ਰਿਸਰਚਰ ਹਾਂ ਮੈਂ ਓਰਿਜਨਲੀ ਅਤੇ ਮੈਂ ਜਿਸ ਚੀਜ਼ ਨੂੰ ਦੇਖਣਾ ਇਸ ਮੌਜੂ ਨੂੰ ਵੀ ਮੈਂ ਇਹ ਨਹੀਂ ਕਹਿ ਸਕਣਾ ਕਿ ਜੀ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿਚਕਾਰ ਇਨਕੋ ਪੜ੍ਹਾਈ ਜਾ ਸਕਦੀ ਹੈ ਨਹੀਂ ਪੜ੍ਹਾਈ ਜਾ ਸਕਦੀ ਇਸ ਵਜ੍ਹਾ ਨਾਲ ਕਿ ਜਿਹੜਾ ਐਗਜ਼ਿਸਟਿੰਗ ਸਿਸਟਮ ਹੈ ਉਹ ਇਹ ਵੇ ਕਿ FSC ਬਾਅਦ ਜਿਹੜੀਆਂ ਡਿਗਰੀਆਂ ਹਨ BBA ਕੰਪਿਊਟਰ ਦੀ 4 ਸਾਲ ਦੀ ਜਿਹੜੀ ਡਿਗਰੀ ਹੈ ਇਹ ਸਾਰੀ ਡਿਗਰੀਆਂ ਦੇ ਵਿਚਕਾਰ 3 ਲੈਂਗੁਏਜਸ HEC ਦੀ ਤਰਫ ਸੀ ਗੌਰਮੈਂਟ ਦੀ ਤਰਫ ਸੀ ਲਾਜ਼ਮੀ ਕਿ ਬੱਚਿਆਂ ਨੂੰ ਪੜ੍ਹਾਏ ਜਾਓ ਕਿਹੜੀਆਂ ਉਹਨਾਂ ਨੂੰ ਅਰਬੀ ਪੜ੍ਹਾਈ ਜਾਵੇ ਕਿ ਦੁਬਈ ਜਾਵੇ ਤਾਂ ਉਹਨੂੰ ਮਸਲਾ ਨਾ ਹੋਵੇ ਉਹਨੂੰ ਚਾਈਨੀਜ਼ ਪੜ੍ਹਾਈ ਜਾਵੇ ਕਿ ਚਾਈਨਾ ਜਾਵੇ ਉਹਨੂੰ ਮਸਲਾ ਨਾ ਹੋਵੇ ਉਹਨੂੰ ਫਰਾਂਸੀਸੀ ਪੜ੍ਹਾਈ ਜਾਵੇ ਇਹਨਾਂ 3 ਜ਼ੁਬਾਨਾਂ ਦੇ ਇਲਾਵਾ ਹੋਰ ਕੋਈ ਜ਼ੁਬਾਨ ਕੋਈ ਵੀ ਯੂਨੀਵਰਸਿਟੀ ਚਾਹੇ ਪ੍ਰਾਈਵੇਟ ਹੋਵੇ ਕਿ ਪਬਲਿਕ ਹੋਵੇ ਸੋਚ ਨਹੀਂ ਸਕਦੀ ਵਜ੍ਹਾ ਵਾਲਦੈਨ ਬੱਚਾ ਸਟੂਡੈਂਟ ਆਪਣੇ ਹਰ ਮਜ਼ਮੂਨ ਦੀ ਫੀਸ ਦਿੰਦਾ ਹੈ ਇਨਕੋ ਫਿਰ ਕਿਸ ਤਰ੍ਹਾਂ ਪੜ੍ਹਾਈ ਜਾ ਸਕੇ ਮੇਰੇ ਜਜ਼ੇ ਨੇ ਜਿਹੜੀਆਂ ਚੀਜ਼ਾਂ ਉਹ ਇਹ ਕਿ ਤੁਸੀਂ 2 ਕੰਮ ਕਰ ਸਕਦੇ ਹੋ ਪੜ੍ਹਾਉਣਾ ਛੋੜ ਦਿਓ ਤੁਸੀਂ ਪਹਿਲੇ ਮੈਨੂੰ ਮੇਰੇ ਜੇ ਇੱਕ ਆਦਮੀ ਨੂੰ ਜਿਹੜਾ ਇਸ ਬੋਰਡ ਦੇ ਨਾਲ ਵੀ ਤਕਰੀਬਨ 20-25 ਸਾਲ ਸੀ ਲਗਵਾਇਆ ਜਿਹੜਾ ਇੱਕ ਇਨਕੁਵਾਨ ਦੇ ਘਰ ਪਿਸ਼ਾਵਰ ਦੇ ਘਰ ਪੈਦਾ ਹੋਇਆ ਜਿਹੜਾ ਡਾਕਟਰ ਅਮਜਦ ਸਾਹਿਬ ਦੀ ਤਰ੍ਹਾਂ ਬਿਲਕੁਲ ਪਿਸ਼ਾਵਰ ਨਾਲ ਉਸੇ ਤਰ੍ਹਾਂ ਮੁਹੱਬਤ ਰੱਖਦਾ ਜਿਸ ਤਰ੍ਹਾਂ ਦਲੀਪ ਕੁਮਾਰ ਅੱਜ ਵੀ ਡਾਕਟਰ ਅਮਜਦ ਸਾਹਿਬ ਦੇ ਬਕੋਲ ਥਾਣੇ ਸੁਣਿਆ ਕਿ ਅੱਜ ਵੀ ਉਹ ਕਾਰ 'ਚ ਇਨਕੋ ਬੋਲਦਾ ਅਗਰ ਉਹ ਕਾਰ 'ਚ ਇਨਕੋ ਬੋਲਦਾ ਤਾਂ ਕੁਛ ਮੇਰੇ ਸਟੂਡੈਂਟ ਨੂੰ ਸਪਾਂਸਰ ਕਿਉਂ ਨਹੀਂ ਕਰਦਾ ਕਿ ਮੈਂ ਆਪਣੀ ਪ੍ਰਾਈਵੇਟ ਯੂਨੀਵਰਸਿਟੀ ਦੇ ਵਿਚਕਾਰ ਅਤੇ ਮੈਂ ਆਪਣੀ ਪਬਲਿਕ ਯੂਨੀਵਰਸਿਟੀ ਦੇ ਵਿਚਕਾਰ ਉਸੀ MPhil ਕਰਵਾਵਾਂ ਲਿੰਗਵਿਸਟਿਕ ਦੇ ਵਿਚਕਾਰ ਇਨਕੋ ਦੇ ਉੱਤੇ ਤੁਸੀਂ ਜਨਾਬ ਇਨਕੋ ਪੜ੍ਹਾਉਣਾ ਮੇਰੇ ਤਜਵੀਜ਼ ਹੈ ਕਿ
इनको बोर्ड एक इंतजाम करे मेरे जे अनपढ़ इनको वाले नू, मैं इनको जी किताब नहीं पढ़ सकना। जयउद्दीन साहब जो तो भी किताब छाप दे, एक किताब मैनू दे दे, मैं नहीं पढ़ सकना। मेरे घर के विचकार जिसल मैं स्टेटिस्टिक देखना, असी चार भैन भाई, वालदैन ने इनको सिखाई, असी इनको बोलने हैं। मेरे पांच बच्चे हैं, जो चार बच्चे हैं जिसल मैं उन्होंने गल करना, इनको मैं चौथी पांचवी बच्ची हल तक ना, तो मैं उर्दू शुरू हो जाना, वाए मैं नहीं पता। अज उन्हें चार बच्चों के अगे बच्चे जड़े एक भी इनको नहीं बोलता, मेरे पोतरे ते दोतरे मेरे ना इनको नहीं बोलते। ये मेरा अपना कसूर है, इसका इलाज कैसे मैं नहीं पता। असी क्यों पे छोड़ने हैं बगैर इन इंटेंशनली, बगैर सोचे असी इन्हों पे छोड़ने हैं। लेकिन कम अज कम मैं इदारे दी बोर्ड दी लिखियां इनको दे कर किताबा तो पढ़ सका ना। मैं जरा 65 साल का 66 साल का एक आदमी, कम अज कम मेरी तजवीज़ दो, एक है कि सारा बोर्ड जरा वो कुछ ये इंतजाम करे कि हफ्ते दे विचकार एक दिन मैं उठे जावा, मेरे जे और लोगों को बुलाया जाए। तो इनको मेरा एक मसला है, आज तक 65 साल तक मैं जो भी कहना है कोई चीज़ लफ्ज इस्तेमाल करना है, विच कहना है वाओ तिचे, मैं हूँ बताया गया है कि ये इचे विच नहीं गा। इसका मतलब है कि मैं पढ़ना इनको नहीं आता, इस वजह ना मेरी दिलचस्पी इनको नाल भी खत्म होती है। तजवीज़ मेरी ही कहे कि भाई ये सारा जरा बोर्ड है ये कुछ ना कुछ हफ्ते 15 दिन अधिकार एक क्लास करे साढ़े जो लोगों से। मैं अपने पुत्र नु कैसा मनु जरा ड्राइव करके लै जा, बोटा हो गया मनु इदारे के दफ्तर तक लै जा, तू मैं मजबूरत बिठा दे साहब नाल, बेटा जरा तू भी बह जा, इनको दे दो चार लफ्ज सीख लै, हो सकता मेरे पांच बच्चों चो एक अगली यूनिवर्सिटी तक इनको चल जाए। दूसरी तजवीज़ मैंने दो चार नाम लेते हैं, डॉक्टर अमजद साहब बैठे हैं, साढ़े अकील शाह साहब बैठे हैं, साढ़े जफर अली शाह साहब का खानदान मौजूद है पिछौड़ी, इन लोगों ने बड़ा काम किया है। जिस तरह इन्होंने जिक्र के नाल मैंने कहा दिलीप कुमार आज भी अगर इनको कार बोल दें, एक 8 लाख रुपए की एम फिल होती है, 16 लाख रुपए की PhD होती है, बोर्ड साड़ा एक खत लिखे जर्नल एड्रेस किसी नु भी, डॉक्टर अमजद साहब के उत्ते दो लफज लिखे दिलीप कुमार नु भेज देवन, मैं डॉक्टर अमजद, दो आदमियों नु पिछोरी स्पॉन्सर पे करना, दिलीप तू 10 तने करने, दिलीप इंशाल्लाह कर सी। इससे कई लोग उन बार इन्हें सी करवाओ, ना सिर्फ प्राइवेट बल्कि Thank you.